ਜੀ ਦੋਸਤੋ, मैं ਤੁਹਾਨੂੰ ਸ਼ੌਕ ਕਰਵਾਵਾਂਗਾ 7472 ਨੰਬਰ ਦੇ ਕਬੂਤਰ ਦਾ। ਤੇ ਦੋਸਤੋ, ਇਹ ਕਬੂਤਰ ਦੀ ਮੈਂ ਤੁਹਾਨੂੰ ਪਹਿਲੇ ਅੱਖ ਦਿਖਾਉਣਾ। ਇਹ ਦੋਸਤੋ ਤੁਸੀਂ ਅੱਖ ਦਾ ਸ਼ੌਕ ਕਰੋ, ਕਮਾਲ ਕਿਸਮ ਦੀ ਸਾਜੀ ਦੀ ਅੱਖ ਜੀ। ਸਾਰੇ ਦੋਸਤ ਦਾ ਸ਼ੌਕ ਕਰੋ ਤੇ ਮੈਂ ਤੁਹਾਨੂੰ ਉਹਦੇ ਪਰਖ ਹੁੰਦੇ ਦਾ ਵੀ ਸ਼ੌਕ ਕਰੂੰਗਾ। ਇਹ ਦੋਸਤੋ ਦਾ ਪਰਖ ਹੁੰਦਾ। ਇਹ ਦੂਸਰੀ ਸਾਈਡ ਦਾ ਪੱਲਾ ਦਾ ਮਾਸ਼ਾਅੱਲਾ ਚੈੱਕ ਕਰੋ ਦੋਸਤੋ। ਇਹ ਜੀ ਦੋਵਾਂ ਦਾ ਸ਼ੌਕ ਕਰੋ। ਇਹ ਮੁਕੰਮਲ ਕਬੂਤਰ 74 ਵਾਲਾ 72 ਨੰਬਰ।